ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਦੁਸਹਿਰਾ ਵੇਖਣ ਲਈ ਆ ਰਹੇ ਸਨ ਮੋਟਰਸਾਈਕਲ ਸਵਾਰ ਕਿ ਪੁਲਿਸ ਨੇ ਟਰੈਕ ਚਾਲਕ ਖਿਲਾਫ਼ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਦਕਿ ਮ੍ਰਿਤਕਾਂ ਨੂੰ ਸ਼ਹਿਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਰੱਖਿਆ ਗਿਆ। ਤਰਨ ਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਮੱਲੀਆਂ ਨਜ਼ਦੀਕ ਇੱਕ ਟਰੱਕ ਅਤੇ ਮੋਟਰਸਾਈਕਲ ਦਰਮਿਆਨ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਦੀ ਮੌਤ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਹੋਈ। ਦੱਸਿਆ ਜਾਂਦਾ ਹੈ ਕਿ ਮੋਟਰਸਾਈਕਲ ਸਵਾਰ ਦੋ ਨੌਜਵਾਨ ਜੋ ਕਿ ਤਰਨ ਤਾਰਨ ਸ਼ਹਿਰ ਦੁਸਹਿਰਾ ਵੇਖਣ ਲਈ ਆ ਰਹੇ ਸਨ ਅਤੇ ਉਹਨਾਂ ਇੱਕ ਮੋਟਰਸਾਈਕਲ ਸਵਾਰ ਤੋਂ ਲਿਫਟ ਲਈ ਸੀ। ਤਰਨ ਤਾਰਨ ਤੋਂ ਤੇਜ਼ ਰਫ਼ਤਾਰ ਨਾਲ ਆ ਰਹੇ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋ ਨੌਜਵਾਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਮੇਰਾ ਬ੍ਰਦਰ ਸੀ ਅਤੇ ਇਹ ਡਿਊਟੀ ਔਫ ਕਰਕੇ ਆਪਣੀ ਆ ਰਿਹਾ ਸੀ, ਮਨ ਨਾਲ ਡਿਊਟੀ ਕਰਦਾ ਹੈ, ਉੱਥੋਂ ਸਿਕਿਉਰਟੀ ਡਿਊਟੀ ਕਰਦਾ ਔਫ ਕਰਕੇ ਆ ਰਿਹਾ ਸੀ। ਰਸਤੇ ਦੇ ਵਿੱਚ ਆਉਂਦੇ ਹੋਏ ਇਹਨੂੰ ਕੁਝ ਲੜਕੇ ਦੋ ਕੁ ਉਹਨਾਂ ਨੇ ਹੱਥ ਦਿੱਤਾ, ਉਹਨਾਂ ਨੂੰ ਬਹਾਲਿਆ ਅਤੇ ਉਹ ਆਪਣੇ ਆ ਰਿਹਾ ਸੀ ਡਿਊਟੀ ਤੋਂ, ਅਤੇ ਇਹ ਬਹੁਤ ਹੀ ਤੇਜ਼ ਰਫ਼ਤਾਰ ਦੇ ਵਿੱਚ ਉਹ ਬਿਲਕੁਲ ਆਪਣੀ ਸਾਈਡ 'ਤੇ ਸੀ ਅਤੇ ਟੱਕਰ ਦੇਖੋ ਕਿੱਦਾਂ ਹੋਈ ਆ, ਵੀ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਵਿੱਚ ਇਹਨੇ ਕੁਚਲ ਕੇ ਹੀ ਰੱਖ ਦਿੱਤੇ ਆ। ਉਹਨਾਂ ਦੀ ਥਾਂ ਹੀ ਦੋ ਜਣਿਆਂ ਦੀ ਮੌਤ ਹੋ ਗਈ ਆ। ਇੱਕ ਜਣਾ ਜਿਹੜਾ ਸੀ ਉਹਨੂੰ ਰੈਫਰ ਕੀਤਾ ਅੰਮ੍ਰਿਤਸਰ ਲੈ ਕੇ ਗਿਆ, ਪਰ ਉਹਦੀ ਵੀ ਰਸਤੇ ਜਾਂਦਿਆਂ ਡੈਥ ਹੋ ਗਈ ਆ। ਤਿੰਨ ਪਰਿਵਾਰ ਤਿੰਨ ਘਰ ਬਰਬਾਦ ਕਰ ਦਿੱਤੇ ਲਾਪਰਵਾਹੀ ਨੇ, ਇਹਦੀ ਲਾਪਰਵਾਹੀ। ਦਾਦਾ ਬਲਵਿੰਦਰ ਸਿੰਘ ਸੀ, ਸਨ ਆਫ ਮੋਹਨ ਸਿੰਘ, ਨੀਅਰ ਗੁਰਦੁਆਰਾ ਬੀਬੀ ਭਾਨੀ। ਇੱਕ ਦਾ ਨਾਂ ਜਸਪਾਲ ਸਿੰਘ ਹੈ, ਦਸਵੀਂ ਕਲਾਸ ਦਾ ਵਿਦਿਆਰਥੀ ਸੀ ਉਹ ਵੀ, ਅਤੇ ਦੂਸਰੇ ਦਾ ਨਾਂ ਲਵਪ੍ਰੀਤ ਸਿੰਘ ਹੈ, ਉਹ ਵੀ ਦਸਵੀਂ ਕਲਾਸ ਦਾ, ਅਤੇ ਉਹ ਵੀ ਵਿਚਾਰੇ ਬਹੁਤ ਗਰੀਬ ਮਾਤੜ ਪਰਿਵਾਰ ਦੇ ਹੈਗੇ ਆ। ਇਹ ਬਲਵਿੰਦਰ ਸਿੰਘ ਆਪਣੀ ਡਿਊਟੀ ਔਫ ਕਰਕੇ ਮਾਨਾਲ ਤੋਂ ਤਰਨ ਤਾਰਨ ਆ ਰਿਹਾ ਸੀ, ਮੁਲਾ ਜਸਵੰਤ ਸਿੰਘ ਆਪਣੇ ਘਰ ਆ ਰਿਹਾ ਸੀ, ਅਤੇ ਉਹ ਰਸਤੇ ਦੇ ਵਿੱਚ ਇਹਨੂੰ ਮਿਲੇ ਆ। ਆਪਣਾ ਉਹਨਾਂ ਨੇ ਹੱਥ ਦਿੱਤਾ ਕਿ ਵੀਰ ਜੀ ਅਸੀਂ ਦੁਸਹਿਰਾ ਵੇਖਣ ਜਾਣਾ ਅਤੇ ਸਾਨੂੰ ਲੈ ਚੱਲੋ, ਇਹਦੇ ਮਗਰ ਬਹਿ ਗਏ ਆਓ। ਅਤੇ ਅਸੀਂ ਕਹਿੰਦੇ ਹਾਂ ਵੀ ਬਹੁਤ ਜ਼ਿਆਦਾ ਮਾੜਾ ਧੱਕਾ ਹੋਇਆ ਸਾਡੇ ਨਾਲ, ਇਹ ਉਹਨਾਂ ਪਰਿਵਾਰਾਂ ਦੇ ਨਾਲ ਤਿੰਨ ਪਰਿਵਾਰ ਬਰਬਾਦ ਹੋ ਗਏ ਆ, ਅਤੇ ਕੁਝ ਉਹਦੇ ਵੀ ਛੋਟੇ ਛੋਟੇ ਬੱਚੇ ਆ, ਅਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਅਤੇ ਮਦਦ ਕਰਦੇ ਹਾਂ ਵੀ ਜਿੰਨੀ ਹੋ ਸਕੇ ਸਾਡੀ ਮਦਦ ਕੀਤੀ। ਉੱਧਰ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਨੇ ਕਿਹਾ ਕਿ ਟਰੱਕ ਡਰਾਈਵਰ ਐਕਸੀਡੈਂਟ ਮਗਰੋਂ ਭੱਜ ਗਿਆ ਹੈ ਅਤੇ ਪੁਲਿਸ ਨੇ ਟਰੱਕ ਡਰਾਈਵਰ ਦੇ ਖਿਲਾਫ਼ ਮਾਮਲਾ ਦਰਜ ਕਰ ਲਿਆ ਹੈ ਅਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਇਹਦੇ ਵਿੱਚ ਤਿੰਨ ਡੈਥ ਹੋਈ ਹੈ, ਜਿਹੜੀ ਲੜਕੀ ਆ, ਦੋ ਲੜਕੇ ਜਿਹੜੇ ਇਹ ਪਿੰਡ ਨੂੰ ਨੇਂਦੇ ਸੀਗੇ, ਇਹ ਦੁਸਹਿਰਾ ਦੇਖਣ ਲਈ ਇਹਨਾਂ ਲਿਫਟ ਲਈ ਆ। ਬਲਵਿੰਦਰ ਸਿੰਘ ਸੀ ਤਰਨ ਤਾਰਨ ਦਾ, ਉਹਨੂੰ ਹੱਥ ਦੇ ਕੇ ਉਹਦੇ ਮਗਰ ਬੈਠੇ ਆ। ਜਦੋਂ ਇਹ ਪਿੰਡ ਮਲੀਆ ਨੇੜੇ ਆਏ ਆ, ਬਾਬੇ ਦੀ ਜਗ੍ਹਾ ਲੱਗ ਗਏ, ਉੱਥੇ ਇੱਕ ਟਰੱਕ ਸੀਗਾ ਇੱਧਰੋਂ ਤਰਨ ਤਾਰਨ ਨੂੰ ਜਾਂਦਾ, ਬੜੀ ਤੇਜ਼ ਰਫ਼ਤਾਰ ਨਾਲ ਉਹਨਾਂ ਦੇ ਵਿੱਚ ਸਿੱਧਾ ਟੱਕਰ ਮਾਰੀ ਹੈ, ਜਿਹਦੇ ਨਾਲ ਦੋ ਜਣਿਆਂ ਦੀ ਮੌਕੇ 'ਤੇ ਮੌਤ ਹੋ ਗਈ ਸੀ, ਬਲਵਿੰਦਰ ਸਿੰਘ ਦੀ ਅਤੇ ਜਸਪਾਲ ਸਿੰਘ ਦੀ। ਉਸ ਤੋਂ ਬਾਅਦ ਤੀਸਰਾ ਜਿਹੜਾ ਜ਼ਖਮੀ ਹੋਇਆ ਸੀਗਾ ਉਹਨੂੰ ਹੋਸਪਿਟਲ ਲੱਗਿਆ ਸੀ, ਅਤੇ ਹੋਸਪਿਟਲ ਜਾਂਦਿਆਂ ਉਹਦੀ ਵੀ ਡੈਥ ਹੋ ਗਈ ਹੈ। ਇਹ ਤਿੰਨ ਜਣਿਆਂ ਦੀ ਮੌਤ ਹੋਈ ਹੈ ਇਹਦੇ ਵਿੱਚ। ਅਸੀਂ ਉਹਦੇ ਵਿੱਚ ਪਰਚਾ ਦਰਜ ਕੀਤਾ ਜੀ, 272 ਨੰਬਰ ਪਰਚਾ ਅਸੀਂ ਕੱਲ੍ਹ ਜਿਹੜਾ 19/18 ਨੂੰ ਦਰਜ ਕੀਤਾ ਜੀ, 304 ਏ 279/427 ਦੇ ਵਿੱਚ। ਬਾਕੀ ਜਿਹੜੀ ਹੈ ਡਰਾਈਵਰ ਨੂੰ ਜਿਹੜਾ ਮੌਕੇ 'ਤੇ ਟਰੱਕ ਛੱਡ ਕੇ ਭੱਜ ਗਿਆ ਸੀ, ਟਰੱਕ ਜਿਹੜਾ ਅਸੀਂ ਕਬਜ਼ੇ ਵਿੱਚ ਲੈ ਲਿਆ, ਡਰਾਈਵਰ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ, ਛੇਤੀ ਛੇਤੀ ਗ੍ਰਿਫਤਾਰ ਕਰਕੇ ਅਤੇ ਉਹਦੀ ਗ੍ਰਿਫਤਾਰੀ। ਤਰਨ ਤਾਰਨ ਤੋਂ ਅਮਨਦੀਪ ਮੁਨਚੰਦਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ।